ਤਿੰਨ ਰੰਗ ਯੈਲੋ ਵੀ ਇਹ ਵਿੱਚ ਅਲੱਗ ਅਲੱਗ ਰੰਗ ਯੈਲੋ ਬਲੂ ਬਲੂ ਤੁਹਾਡੀ ਵੀਡੀਓ ਵੇਖਿਆ ਕਰਨ 15 ਦੋ ਦਾ ਭਾਈ 7.5 ਰੁਪਏ ਦਾ ਕਲਰ ਕੋਈ ਲਿਆ ਕੇ ਦਿਖਾਏ 70 ਰੁਪਏ ਦੀ 70 ਰੁਪੀਸ ਟੀ ਸ਼ਰਟ ਹੈਪੀ ਹੋਲੀ ਵਾਲੀ 70 ਰੁਪਏ ਦਾ ਪੂਰਾ ਡੱਬਾ ਮਿਲੇਗਾ ਤੁਹਾਨੂੰ ਕਿੰਨੇ ਪੀਸ 5 ਪੀਸ 70 ਰੁਪੀਸ ਦੇ ਓਨਲੀ ਸਾਰੇ ਤੁਹਾਨੂੰ 50-60 ਰੁਪਏ ਤੋਂ ਸਟਾਰਟਿੰਗ ਹੁੰਦੀ ਹੈ ਆ 30 ਰੁਪਏ ਦਾ ਵੀ ਪੈਕਿੰਗ ਵੇਖੋ ਕਿੰਨੀ ਸੋਹਣੀ ਹੈਗੀ 80 ਰੁਪਏ ਦੀ 10 ਕਿਲੋ ਦੀ ਬੋਰੀ ਹੈਲੋ ਗਾਇਸ ਵੈਲਕਮ ਬੈਕ ਟੂ ਮਾਈ ਚੈਨਲ ਪ੍ਰਿੰਸ ਵਲੌਗਸ ਆਈ ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੁਹਾਨੂੰ ਪਤਾ ਹੀ ਹੈ ਹੋਲੀ ਦਾ ਸੀਜ਼ਨ ਸ਼ੁਰੂ ਹੋ ਗਿਆ ਹੋਲੀ ਆ ਗਈ ਹੈ ਅਤੇ ਫਿਰ ਹੋਲੀ ਦੀ ਆਈਟਮਾਂ ਦਿਖਾਉਣਾ ਤਾਂ ਬਣਦਾ ਲੇਕਿਨ ਪੰਜਾਬ 'ਚ ਸਭ ਤੋਂ ਸਸਤੇ ਰੇਟ ਪੰਜਾਬ ਅੰਮ੍ਰਿਤਸਰ ਨਹੀਂ ਪੰਜਾਬ 'ਚ ਸਭ ਤੋਂ ਸਸਤੇ ਰੇਟ ਕਿੱਥੇ ਮਿਲਣਗੇ ਪਵਨ ਜਨਰਲ ਸਟੋਰ 'ਤੇ ਚਲੋ ਆਓ ਹੁਣ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ ਜੀ ਹੋਰ ਭਾਜੀ ਕੀ ਹਾਲ ਜੀ ਹਾਂਜੀ ਆਪਣੇ ਕੋਲ ਕਿਹੜੀਆਂ ਕਿਹੜੀਆਂ ਹੋਲੀ ਦੀਆਂ ਆਈਟਮਾਂ ਹੈਗੀਆਂ ਹੋਲੀ ਦੀਆਂ ਆਈਟਮਾਂ ਭਾਈ ਸਾਰੀਆਂ ਹੈਗੀਆਂ ਅੱਛਾ ਤੇ ਆਪਣੇ ਕੋਲ ਰੇਟ ਜਿਹੜਾ ਤੁਹਾਨੂੰ ਸਭ ਤੋਂ ਘੱਟ ਮਿਲਣਗੇ ਅੰਮ੍ਰਿਤਸਰ ਵਿੱਚ ਅੰਮ੍ਰਿਤਸਰ 'ਚ ਪੰਜਾਬ 'ਚ ਵੀ ਸਭ ਤੋਂ ਘੱਟ ਮਿਲਣਗੇ ਸਭ ਤੋਂ ਘੱਟ ਰੇਟ ਹੋਣ ਵਾਲੇ ਆ ਇੱਥੇ ਪਵਨ ਜਨਰਲ ਸਟੋਰ ਕਟੜਾ ਬੱਗਿਆ ਅੰਮ੍ਰਿਤਸਰ 'ਚ ਠੀਕ ਹੈ ਇਸ ਤੋਂ ਸਸਤਾ ਰੇਟ ਕਿਤੇ ਨਹੀਂ ਮਿਲਣਾ ਵਿਦ ਗਰੰਟੀ ਠੀਕ ਹੈ ਹਾਈਲਾਈਟਸ 'ਚ ਤੁਸੀਂ ਵੇਖ ਹੀ ਲਿਆਉਣਾ ਹੋਲਸੇਲ ਵੀ ਹੈ ਤੇ ਪ੍ਰਜੂਨ ਵੀ ਹੈ ਜਿਸ ਤਰ੍ਹਾਂ ਲੋਕ ਹੋਲਸੇਲ ਵਾਲਿਆਂ ਨੂੰ ਪ੍ਰਜੂਨ ਵਾਲਿਆਂ ਨੂੰ ਹੋਲਸੇਲ ਰੇਟ ਮਿਲੇਗਾ ਚਲੋ ਠੀਕ ਹੈ ਆਪਾਂ ਕਿੱਥੋਂ ਸ਼ੁਰੂ ਕਰੀਏ ਅੱਜ ਹੁਣ ਕਿਹੜੀਆਂ ਵੈਰਾਈਟੀਆਂ ਦਿਖਾਉਂਦੇ ਆ ਛੋਟੀ ਵਿਚਕਾਰੀ ਤੋਂ ਭਰਾ ਖਾਂਦਾ ਤੁਹਾਨੂੰ ਛੋਟੀ ਵਿਚਕਾਰੀ ਛੋਟੀ ਵਿਚਕਾਰੀ ਤੋਂ ਆ ਜਾਓ ਜੀ ਮੇਰੇ ਨਾਲ ਥੋੜੀ ਵੱਡੀ ਆਈ ਨੀ ਟੈਂਕੀ ਵਾਲੀ ਕਿੰਨੇ ਦੀ 30 ਰੁਪਏ ਦੀ ਟੈਂਕੀ ਵਾਲੀ 30 ਰੁਪਏ ਦੀ ਜਿਹੜੀ 50 ਰੁਪਏ ਦੀ ਵੇਚਦੇ ਆ ਇਸ ਤੋਂ ਸਸਤਾ ਕਿੱਥੇ ਮਿਲੇਗਾ ਮੈਂ ਤੁਹਾਨੂੰ ਕਿਹਾ ਨਾ ਸਭ ਤੋਂ ਸਸਤਾ ਮਿਲੇਗਾ ਸਿਰਫ ਪਵਨ ਜਨਰਲ ਸਟੋਰ ਤੇ ਹੋਰ ਦਿਖਾਓ ਡਬਲ ਟੈਂਕੀ ਡਮਰੂ ਠੀਕ ਹੈ ਕਿੰਨੇ ਦਾ ਪਹਿਲਾਂ ਕਿਹਾ ਜੀ ਕਿੰਨੇ ਦੀ ਬਾਈ 70 ਰੁਪਏ ਦੀ 70 ਰੁਪਏ ਦੀ ਟੀ ਸ਼ਰਟ ਜਿਹੜਾ ਮਰਜ਼ੀ ਸਾਈਜ਼ ਲੈ ਲਓ ਜਿਹੜਾ ਮਰਜ਼ੀ ਕੀ ਬਾਤ ਹੈ 70 ਰੁਪਏ ਇੱਕ ਖੋਲ ਕੇ ਦਿਖਾਓ ਬਾਈ ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ ਅੱਧਾ ਹੀ ਯਾਨ ਵੱਖ ਵੱਖ ਹੋਣਗੇ ਤੇ ਸਾਰੇ ਆ ਦੇਖੋ ਇੱਕ ਹੈਪੀ ਹੋਲੀ ਵਾਲੀ ਖੋਲ ਲੈ ਖੋਲੋ ਖੋਲੋ ਇੱਕ ਹੈਪੀ ਹੋਲੀ ਵਾਲੀ ਖੋਲਦੇ ਆ ਆ ਦੇਖੋ ਇੱਕ ਮੈਂ ਇਹ ਆ 44 ਸਾਈਜ਼ ਹੈਗਾ ਹੈਪੀ ਹੋਲੀ ਵਾਲੀ ਵੱਡਾ ਸਾਈਜ਼ ਕਿੰਨੇ ਦੀ 70 ਰੁਪਏ ਦੀ 70 ਰੁਪੀਸ ਟੀ ਸ਼ਰਟ ਹੈਪੀ ਹੋਲੀ ਵਾਲੀ ਕਿਆ ਬਾਤ ਹੈ ਹੋਰ ਦਿਖਾਈਏ ਭਾਜੀ ਹੁਣ ਹੋਰ ਤੁਸੀਂ ਆ ਜਾਓ ਪਿਚਕਾਰੀਆਂ ਇੱਕ ਮਿੰਟ
ਆ ਪੀਪਣੀ ਕਿੰਨੇ ਦੀ ਹੈ? ਪੀਪਣੀ 120 ਰੁਪਏ ਦੀ ਬੀਜ ਨੇ। ਇੱਧਰ ਦੇਖੋ ਆ ਪੀਪਣੀ ਪਚਕਾਰੀ ਹੈਗੀ ਹੈ, ਠੀਕ ਹੈ, ਆ ਵੈਦੀ ਵੀ ਹੈਗੀ ਹੈ, ਅੱਗੋ ਅੱਗੋ ਵਜਾਵਾਂ ਮੈਂ, ਠੀਕ ਹੈ, 120 ਰੁਪਏ ਦੀ। ਲੋ ਜੀ ਗਾਇਜ਼, ਡਮਰੂ ਵੀ ਵੱਜਦਾ ਨਾਲ, ਠੀਕ ਹੈ, ਨਾ ਪਚਕਾਰੀ ਵੀ ਹੈਗੀ ਹੈ। ਕਿੰਨੇ ਦੀ ਹੈ? 70 ਰੁਪਏ ਦੀ, 70 ਰੁਪੀਸ ਦੀ ਓਨਲੀ। ਹਾਂਜੀ ਗਾਇਜ਼, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਪ੍ਰੈਸ਼ਰ ਗੰਨਾ ਜਿਹੜੀ ਸਭ ਤੋਂ ਘੱਟ ਰੇਟ ਹੋਣੀ। ਦੇਖੋ 70 ਰੁਪਏ ਦੀ ਪ੍ਰੈਸ਼ਰ ਗੰਨ, 70 ਰੁਪਏ ਦੀ ਪ੍ਰੈਸ਼ਰ ਗੰਨ, ਕਿਤੋਂ ਨਹੀਂ ਮਿਲਦੀ ਬਾਤ ਹੈ। ਦੇਖੋ ਹੋਰ, ਆਹ ਦੇਖੋ 150 ਰੁਪਏ ਦੀ ਪ੍ਰੈਸ਼ਰ ਗੰਨ, 150 ਰੁਪਏ ਦੀ ਪ੍ਰੈਸ਼ਰ ਗੰਨ, ਕਿੰਨੀ ਸੋਹਣੀ ਬਣੀ ਹੋਈ ਹੈ। ਆਹ ਸਭ ਤੋਂ ਵੱਡੀ ਪ੍ਰੈਸ਼ਰ ਗੰਨ, ਕਿੰਨੇ ਦੀ ਬਣੀ? 150 ਰੁਪਏ ਦੀ ਹੈ, 150 ਰੁਪਏ ਦੀ, 150 ਰੁਪਏ ਦੀ ਪ੍ਰੈਸ਼ਰ ਗੰਨ, ਕੀ ਬਾਤ ਹੈ। ਆਹ ਦੇਖੋ ਡਬਲ ਧਾਰ, ਡਬਲ ਧਾਰ ਵਾਲੀ ਪ੍ਰੈਸ਼ਰ ਗੰਨ ਆ ਗਈ, 300, 3 ਧਾਰ ਜਾਂ ਡਬਲ, ਦੋ ਧਾਰਾਂ, ਦੋ ਧਾਰ ਵਾਲੀ ਪ੍ਰੈਸ਼ਰ ਗੰਨ ਆ ਗਈ 300 ਰੁਪਏ ਦੀ। ਹੋਰ ਭਾਜੀ ਵੱਡੀ ਆ ਗਈ, ₹400 ਦੀ 5 ਲੀਟਰ ਦੀ ਟੈਂਕੀ, 450 ਰੁਪਏ ਵੱਡੀ ਗੱਲ ਹੈ ਯਾਰ। ਇਹ ਭਾਜੀ ਭਾਵੇਂ ਇੱਕ ਬੰਦਾ ਲਏ, ਭਾਵੇਂ ਇੱਕ ਲੋ, ਜੋ ਮਰਜ਼ੀ ਲੋ, ਕੋਈ ਗੱਲ ਨਹੀਂ, ਰੇਟ ਤੇ ਨਹੀਂ ਵੱਧ ਰੱਖਿਆ, ਰੇਟ ਨਹੀਂ ਵੱਧ ਰੱਖਿਆ, ਰੇਟ ਇੱਕੋ ਰਹੇਗਾ। ਅੱਛਾ ਠੀਕ ਹੈ, ਹੋਰ ਦਿਖਾਈਏ ਭਾਜੀ, ਹੋਰ ਪ੍ਰੈਸ਼ਰ ਗੰਨ, ਉਸ ਤੋਂ ਬਾਅਦ ਤੁਹਾਨੂੰ ਫੁੱਲ ਸਾਈਜ਼ ਦਿਖਾ ਦਿੰਦੇ ਆ। ਉਹ ਤੁਹਾਨੂੰ ਪੇਗਾ ਸਭ ਤੋਂ ਵੱਡਾ ਸਾਈਜ਼ ਪ੍ਰੈਸ਼ਰ ਗੰਨ ਦਾ, ਇਸ ਤੋਂ ਵੱਡਾ ਕੁਛ ਨਹੀਂ, ਇਸ ਤੋਂ ਵੱਡਾ ਇਹ ਹੈਗਾ ਇੱਕ ਹੋਰ। ਅੱਛਾ ਇਹ ਤੋਂ ਵੱਡਾ ਹੈ 550 ਦੀ, ਆ 550 ਦੀ ਪ੍ਰੈਸ਼ਰ ਗੰਨ, ਚੈੱਕ ਕਰੋ ਉਤਰਾ ਲਓ। ਉਸ ਤੋਂ ਬਾਅਦ ਤੁਹਾਨੂੰ ਇੱਕ ਪ੍ਰੈਸ਼ਰ ਗੰਨ ਹੋਣ ਦਿਖਾਉਂਦੇ ਆ। ਅੱਛਾ, ਉਹ ਵੱਡੀ ਪੇਗ, ਸਭ ਤੋਂ ਫੁੱਲ ਸਾਈਜ਼ ਹੈਗੀ ਆ, 8-9 ਲੀਟਰ ਪਾਣੀ ਆ ਜਾਂਦਾ ਉਹਦੇ ਵਿੱਚ, 8-9 ਲੀਟਰ ਪਾਣੀ ਆਉਂਦਾ। ਆ ਸਭ ਤੋਂ ਵੱਡੀ ਪ੍ਰੈਸ਼ਰ ਗੰਨ ਆ ਜਾਣੀ ਆ, ਇਹ ਤੋਂ ਵੀ ਵੱਡੀ ਹੈਗੀ ਆ। ਆ ਕਿੰਨੇ ਤੁਹਾਨੂੰ? 600 ਰੁਪਏ ਦੀ ਪੇਗ ਬਸ, 600 ਰੁਪਏ ਦੀ ਪ੍ਰੈਸ਼ਰ ਗੰਨ, ਕੀ ਬਾਤ ਹੈ, ਸਭ ਤੋਂ ਵੱਡੀ ਸਾਈਜ਼ ਹੈ ਹਨਾ, 8-9 ਲੀਟਰ ਪਾਣੀ ਆਏਗਾ, ਪਾਣੀ ਖਸ ਕੇ ਆਏਗਾ, ਕੀ ਬਾਤ ਹੈ। ਹੋਰ ਦੇਖੀਏ ਭਾਜੀ, ਹੋਰ ਆ ਜਾਓ ਬਾਹਰ, ਚਲ ਮੈਂ ਇਹਦੇ ਕੰਨਾਂ ਉੱਤੇ ਬੋਲੋ ਜੀ। ਹਾਂਜੀ, ਇਹ ਦੇਖੋ ਵੱਡਾ ਵੱਡਾ ਬੰਬ ਪਚਕਾਰੀ ਆ ਗਈ, ਵੱਡੀ ਵੱਡੀ ਪਚਕਾਰੀ ਪੂਰੀ 6 ਫੁੱਟ ਦੀ, 5.5 ਫੁੱਟ ਦੀ ਪਚਕਾਰੀ, ₹150 ਦੀ ਪਚਕਾਰੀ, ₹150 ਦੀ। ਇਹ ਵੀ ਪਬਜੀ ਗੰਨ ਜੇ ਭਾਜੀ, 200 ਰੁਪਏ ਦੀ, ਆਹ ਪਬਜੀ ਗੰਨ ਆ ਗਈ, ਆਹ ਅਸਲੀ ਵਾਲੀ ਨਹੀਂ ਹੈ, ਆਹ ਪਚਕਾਰੀ ਹੈ। ਕਿੰਨੇ ਦੀ? 200 ਰੁਪਏ ਦੀ ਜੀ, 200 ਰੁਪਏ ਦੀ। ਹਾਂਜੀ ਓਕੇ, ਆਹ ਹੋਰ ਦਿਖਾਈਏ। ਉਸ ਤੋਂ ਬਾਅਦ ਦੇਖੋ ਜੀ ਪੰਪ, ਪੰਪ ਇੱਕ ਹੋਰ ਆ ਗਿਆ ਪਚਕਾਰੀ, 120 ਰੁਪਏ ਦੀ, 100 ਰੁਪਏ ਦਾ ਜੀ, 100 ਰੁਪਏ ਦੀ ਸਪਾਈਡਰਮੈਨ ਵਾਲੀ। ਇਹ ਚ ਤੁਹਾਨੂੰ ਡਿਜ਼ਾਈਨਿੰਗ ਬੜੀ ਮਿਲੇਗੀ, ਅਨਲਿਮਿਟਿਡ ਡਿਜ਼ਾਈਨਿੰਗ ਮਿਲੇਗੀ ਅੰਬਰਸਰ ਤੇ, ਸਭ ਤੋਂ ਜ਼ਿਆਦਾ ਡਿਜ਼ਾਈਨਿੰਗ ਹੀ ਇੱਥੇ ਮਿਲਣੀ ਹੈ। ਇਹ ਦੇਖੋ ਜੀ 120 ਰੁਪਏ ਦਾ ਪੰਪ, ਆ ਬਾਰਬੀ ਵਾਲੀ ਆ ਗਈ, 120 ਰੁਪਏ ਦਾ ਪੰਪ ਪਚਕਾਰੀ। ਉਸ ਤੋਂ ਬਾਅਦ ਆ ਗਈ ਜੀ 110 ਰੁਪਏ ਦੀ, 110 ਰੁਪਏ। ਹਾਂਜੀ ਹੋਰ ਭਾਜੀ, ਆਪਣੇ ਕੋਲ ਕਿਹ ਮਿਲ ਜਾਏਗਾ ਜੀ ਹੁਬਾਰਾ ਮਾਰਨਾ? ਆ ਦੇਖੋ ਇੱਦਾਂ ਚੱਲਣਾ, 400 ਰੁਪਏ ਦਾ ਹੋਣਾ ਪੈਕ। ਹੋਰ ਭਾਜੀ ਇੱਕ ਆ ਵੀ ਚੀਜ਼ ਬੜੀ ਵਧੀਆ, ਹਾਂਜੀ ਗੁਲਾਲ ਗੰਜੀ, ਬੜੀ ਘੈਂਟ ਚੀਜ਼ ਹੈਗੀ ਆ, ਬਹੁਤ ਸੋਹਣੀ, 130 ਰੁਪਏ ਦੇ ਵਿੱਚ ਰੰਗ ਵੀ ਮਿਲੇਗਾ ਨਾਲ ਗਨ ਵੀ ਮਿਲੇਗਾ, ਫਿੱਲ ਹੋ ਗਿਆ ਰੰਗ। ਅੱਛਾ ਵਿੱਚ ਪਹਿਲਾਂ ਤੋਂ ਹੈਗਾ, ਵਿੱਚ ਪਹਿਲਾਂ ਵੀ ਹੈਗਾ, ਮਤਲਬ 2 ਪੈਕਟ ਮਿਲਨੇ ਇੱਕ ਹਿਸਾਬ ਦੇ। ਹੋਰ ਭਾਜੀ ਕਿੰਨੇ ਦੀ ਗਈ ਆ ਵਾਲੀ? 130 ਰੁਪਏ ਦੀ ਭਾਜੀ, 130 ਰੁਪਏ ਦੀ, ਦੁਬਾਰਾ ਕਹਿ ਰਹਾ ਮੈਂ। ਹੋਰ ਉਸ ਤੋਂ ਬਾਅਦ ਹੈਗੀ ਜੀ ਫੁੱਲ ਵਧੀਆ ਵਿੱਚ ਹਾਈਟੈਕ ਕੰਪਨੀ ਦੀ। ਅੱਛਾ ਕਿੰਨੇ ਦੀ? 180 ਰੁਪਏ ਦੀ,
180 ਰੁਪਏ ਦੀ। ਹਾਂਜੀ ਬੜਾ ਜ਼ਿਆਦਾ ਸੋਹਣੀ ਹੈ। ਹੋਰ ਭਾਜੀ ਇਹ ਮੇਲ ਲੱਗੇ ਜੇ ਇਹਦਾ ਮੇਲ ਸਿਰਫ ਸਾਡਾ ਅੰਮ੍ਰਿਤਸਰ ਸਾਡੇ ਕੋਲ ਮਿਲੇਗਾ, ਕਿਸੇ ਕੋਲ ਨਹੀਂ ਮਿਲੇਗਾ। ਆਹ ਬਰਿਆਨਸ ਕਿੱਥੋਂ ਨਹੀਂ ਮਿਲੇਗਾ? ਮੋਨੋ ਫਿਸ਼ ਦੇ ਕੇ, ਮੋਨੋ ਫਿਸ਼ ਦੇ। ਆਹ ਤਾਂ ਭਾਜੀ ਅੱਛਾ ਸਭ ਤੋਂ ਜ਼ਿਆਦਾ ਸਿਲੰਡਰ ਇੱਥੇ ਮਿਲਣਗੇ ਜਿੱਥੇ ਬਾਹਰ ਕਿਤੇ ਖਤਮ ਹੋਏ ਨੇ ਭਾਵੇਂ ਪਹਿਲਾਂ ਆਇਓ ਭਾਜੀ ਕੋਲ ਸਭ ਤੋਂ ਜ਼ਿਆਦਾ ਸਿਲੰਡਰ ਹੀ ਇੱਥੇ ਮਿਲਣੇ ਲੋ ਜੀ ਖੁੱਲਾ ਪੀਸ ਵੀ ਤੁਹਾਨੂੰ ਦਿਖਾਉਣਾ ਪਿੱਛੇ ਤੱਕ ਪੂਰੇ ਭਰੇ ਹੋਏ ਨੇ ਸਿਲੰਡਰ ਪੇਟੀਆਂ ਉੱਪਰ ਲੱਗੀਆਂ ਜੀ ਆਹ ਲੱਗੀਆਂ ਥੋੜੇ ਬੱਤੀ ਇੱਧਰ ਵੀ ਲੱਗੀਆਂ ਦੇਖੋ ਪੇਟੀਆਂ ਸਿਲੰਡਰ ਲਿਆਓ ਆਹ ਇੱਕ ਮਿੰਟ ਆ ਗਿਆ ਛੋਟਾ ਸਿਲੰਡਰ ਠੀਕ ਹੈ ਆ ਗਿਆ ਵੱਡਾ ਸਿਲੰਡਰ ਛੋਟਾ ਕਿੰਨੇ ਦਾ ਭਾਜੀ ਛੋਟਾ ਤੁਹਾਨੂੰ ਦਵਾਂਗੇ 700 ਰੁਪਏ ਦਾ 700 ਰੁਪਏ ਦਾ ਵੱਡਾ ਕਿੰਨੇ ਦਾ ਵੱਡਾ ਦੇ ਦਾਂਗੇ ਜੀ 900 ਰੁਪਏ ਦਾ ਵੱਡਾ ਸਿਲੰਡਰ ਕੋਕ ਬ੍ਰਾਂਡ ਦਾ 900 ਰੁਪਏ ਦਾ ਕੀ ਬਾਤ ਇਸ ਤੋਂ ਸਸਤਾ ਕਿਤੇ ਨਹੀਂ ਮਿਲਣਾ ਜੀ ਇੱਕ ਭਾਜੀ ਉਹ ਡਬਲ ਵਾਲਾ ਵੀ ਹੁੰਦਾ ਉਹ ਵੀ ਲਿਆ ਡਬਲ ਵਾਲਾ ਸਿਲੰਡਰ ਵੀ ਤੁਹਾਨੂੰ ਵਿਖਾਉਂਦੇ ਹੁਣ ਸਭ ਤੋਂ ਸਸਤਾ ਮਿਲਣਾ ਜੀ ਹੋਲੀ ਦੇ ਕਾਫੀ ਚੱਲਦਾ ਕੰਪਨੀ ਦਾ ਸਟੈਂਡਰਡ ਦਾ ਇੱਕੋ ਵਾਰੀ ਸੱਤ ਰੰਗ ਕੱਢਣਗੇ ਹਾਂਜੀ ਹਾਂਜੀ ਇੱਕੋ ਵਾਰੀ ਸੱਤ ਰੰਗ ਕੱਢਣਗੇ ਰੇਨਬੋ ਬਣੇਗਾ ਰੇਨਬੋ ਆਹ ਚੀਜ਼ ਡਿਫਰੈਂਟ ਹੈਗੀ ਲੈ ਕੇ ਜਾਓ ਹਾਂਜੀ ਕਿੰਨੇ ਦੀ ਭਾਜੀ ਇਹ ਭਾਜੀ ਜੀ 300 ਰੁਪਏ ਦੀ 300 ਰੁਪਏ ਦਾ ਪੀਸ ਮਿਲੇਗਾ ਹੋਰ ਭਾਜੀ ਉਹ ਭਾਜੀ ਉਹ ਵਾਲੇ ਗੁੱਲੂ ਗੁੱਲੂ ਹਾਂਜੀ ਗੁੱਲੂ ਗੁੱਲੂ ਦੱਸ ਦਿੰਦੇ ਗੁੱਲੂ ਗੁੱਲੂ ਦਿਖਾਉਂਦੇ ਹਾਂ ਗੁੱਲੂ ਗੁੱਲੂ ਦੇਖ ਲਓ ਇਹ ਜੇ ਵੱਡਾ ਗੁੱਲੂ ਗੁੱਲੂ ਕਿੰਨੇ ਦਾ ਭਾਜੀ ਛੋਟਾ ਡੱਬਾ ਪਾਣੀ ਮਾਰੋ ਆਹ ਗੁੱਲੂ ਗੁੱਲੂ ਆ ਗਿਆ ਕਿੰਨੇ ਦਾ ਇਹ ਗੁੱਲੂ ਗੁੱਲੂ ਤੁਹਾਨੂੰ ਪੀਸ ਪਏਗਾ ਭਾਜੀ 150 ਰੁਪਏ ਦਾ ਓਕੇ ਇੱਕ ਓਪਨ ਕਰਕੇ ਵਿਖਾਈਏ ਛੋਟਾ ਮਿੰਨੀ ਸਿਲੰਡਰ ਹੁੰਦਾ 150 ਰੁਪਏ ਦਾ ਛੋਟਾ ਲੋਗੇ 130 ਰੁਪਏ ਦਾ ਆਹ ਵੇਖੋ 130 ਦਾ 150 ਦਾ 150 ਰੁਪਏ ਦਾ ਵੱਡਾ ਜ਼ਿਆਦਾ ਫਾਇਦੇਮੰਦ ਹੈ ਓਕੇ ਹੋਰ ਦਿਖਾਈਏ ਭਾਜੀ ਹੋਰ ਰੱਖੋ ਭਾਜੀ ਓਕੇ ਆਹ ਜਿਹੜੇ ਚਾਵਲੇ ਸਾਰੇ ਗਿੱਲੇ ਰੰਗ ਲੱਗੇ ਜੇ ਪਾਣੀ ਦੇ ਰੰਗ ਅੱਛਾ ਦੇ ਭਾਈ ਕੋਲ ਦੇ ਰੰਗ ਲੱਗੇ ਹੋਏ ਇੱਧਰ ਇਹ ਦੇਖੋ ਜੀ ਹੈਲੋ ਸਰ 2-in-1 ਹੋਲੀ ਬਾਤਾਂ ਓਕੇ ਇਹ ਦੇਖੋ ਸਾਰੇ ਵੀ ਆਹ ਜਾਗ ਰਹੇ ਹਨ ਆਹ ਵੀ ਗਿੱਲੇ ਰੰਗ ਭਾਜੀ ਹਾਂਜੀ ਸਾਰੇ ਪਾਣੀ ਲੱਗੇ ਗਏ ਇੱਕ ਡੱਬੀ ਵਿੱਚ ਦੋ ਰੰਗ ਹੋਣਗੇ ਅੱਛਾ ਸੋਨਾ ਚਾਂਦੀ ਸਿਲਵਰ ਤੇ ਗੋਲਡਨ ਆਹ ਵੀ ਚੀਜ਼ਾਂ ਮਿਲ ਜਾਣਗੀਆਂ ਤੁਹਾਨੂੰ ਆਓ ਭਾਈ ਹੁਣ ਸਤਰੰਗੀ ਰੰਗ ਵੀ ਆ ਜੀ ਸਤਰੰਗੀ ਰੰਗ ਵੀ ਮਿਲ ਜਾਏਗਾ ਤੁਹਾਨੂੰ ਸਪੈਸ਼ਲ ਚੀਜ਼ਾਂ ਹੋਰ ਦਿਖਾਉਂਦੇ ਆ ਸਨੋ ਦੀ ਵੀਡੀਓ ਦਿਖਾ ਦੋ ਨਾ ਸਨੋ ਆਜੋ ਤੁਹਾਨੂੰ ਸਨੋ ਸਨੋ ਦੇ ਸਨੋ ਸਪੇਸ ਦਿਖਾਈਏ ਆ ਸਾਰਾ ਸਟਾਕ ਲੱਗਿਆ ਭਾਜੀ ਕੋਕ ਦਾ ਮਿਲ ਜਾਏਗਾ ਬੋਸ ਦਾ ਮਿਲ ਜਾਏਗਾ ਜਿਹੜਾ ਚਾਹੀਦਾਗਾ ਸਾਰਾ ਮਿਲ ਜਾਏਗਾ ਆ ਸਾਰਾ ਸਨੋ ਸਪਰੇ ਲੱਗਿਆ ਇੰਨਾ ਕਿਤੇ ਵੇਖਿਆ ਵੇਖੋ ਕੋਕ ਦਾ ਆ ਸਾਰੇ ਡੱਬੇ ਭਰੇ ਹੋਏ ਨੇ ਸਾਰੇ ਡੱਬੇ ਭਰੇ ਹੋਏ ਆ ਜਿੰਨਾ ਚਾਹੀਦਾ ਲੈ ਲਓ ਲੁੱਟ ਲਓ ਸਸਤਾ ਕਿੱਥੋਂ ਮਿਲੇਗਾ ਸਿਰਫ ਪਵਨ ਜਨਰਲ ਸਟੋਰ ਤੇ ਤੇ ਭਾਈ ਕਿੰਨੇ ਦਾ ਫੈਲ ਦੇਣਾ ਪੌੜੀਆਂ ਤੇ ਚਲਾ ਦਈਏ ਭਾਜੀ ਦੇਖ ਲਓ ਉਧਰ ਨੂੰ ਕਰਕੇ ਚਲਾ ਦੋ ਜਗ੍ਹਾ ਬਣ ਜਾਣਾ ਕੋਈ ਗੱਲ ਨਾ ਭਾਈ ਕਹਿੰਦੇ ਚਲਾ ਲਓ ਵੇਖੋ ਜੀ ਇਹ ਥੋੜਾ ਇਧਰ ਨੂੰ ਪੌੜੀਆਂ ਚ ਵੇਖੋ ਆ ਸਾਰੀ ਸਨੋ ਬਣ ਗਈ ਹੈ ਸਨੋ ਕਿਸੇ ਨੂੰ ਪ੍ਰੀ ਵੈਡਿੰਗ ਵਾਸਤੇ ਵੀ ਚਾਹੀਦਾ ਨਾ ਫੋਟੋ ਸ਼ੂਟ ਪ੍ਰੀ ਵੈਡਿੰਗ ਵਾਸਤੇ ਆ ਭਾਜੀ ਕੋਲ ਲੈ ਕੇ ਜਾਓ ਵੱਡੇ ਤੋਂ ਵੱਡਾ ਸਪਰੇਅ ਮਿਲੇਗਾ ਛੋਟੇ ਤੋਂ ਛੋਟਾ ਵੀ ਮਿਲ ਜਾਏਗਾ ਠੀਕ ਹੈ
ਆਹ ਕਿੰਨੇ ਦਾ ਹੁਣ ਵਾਲਾ ਭਾਈ ਇਹ ਫੁੱਲ ਸਾਈਜ਼ ਹੈਗਾ ਜੀ ਭਾਜੀ 100 ਰੁਪਏ ਦਾ ਹੈ ਫੁੱਲ ਸਾਈਜ਼ 100 ਰੁਪਏ ਦਾ ਕੋਕ ਦਾ ਭਾਈ ਫੁੱਲ ਸਾਈਜ਼ 100 ਦਾ ਕਿਤੋਂ ਨਹੀਂ ਮਿਲਣਾ ਗਰੰਟੀ ਮੇਰੇ ਕੋਲ ਲਿਖ ਕੇ ਲੈ ਲਓ ਛੋਟਾ ਮੇਰੇ ਕੋਲ 30 ਰੁਪਏ ਛੋਟਾ ਮੇਰੇ ਕੋਲ 30 ਰੁਪਏ ਸ਼ੁਰੂ ਹੋ ਜੇ ਛੋਟਾ 30 ਰੁਪਏ ਦਾ ਭਾਈ ਨੇ ਕਿਹਾ ਤਾਂ 30 ਦਾ 40 ਦਾ ਕੋਕ ਦਾ ਕੋਕ ਦਾ ਬੋਲ ਦਾ ਕੋਕ ਬੋਲ ਦਾ ਰੇਟ ਵੱਲੋਂ ਤੇ ਨਹੀਂ ਕੋਈ ਖਰਾਬੀ ਨਹੀਂ ਨਹੀਂ ਜੋ ਰੇਟ ਜੋ ਰੇਟ ਕਹਿੰਦਾ ਉਹ ਦੇਵਾਂਗੇ ਉਹ ਹੀ ਠੀਕ ਹੈ ਨਾ ਜੋ ਰੇਟ ਕਹਿੰਦਾ ਤੁਹਾਨੂੰ ਉਹ ਹੀ ਰੇਟ ਮਿਲੇਗਾ ਜੀ ਆਓ ਹੋਰ ਦਿਖਾਈਏ ਹੁਣ ਤੁਹਾਨੂੰ ਹਾਂਜੀ ਗਾਇਸ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਟੈਂਕ ਵਾਲੀਆਂ ਪਿਚਕਾਰੀਆਂ ਜਿਹਨੂੰ ਬੈਗ ਵਾਲੀ ਪਿਚਕਾਰੀ ਵੀ ਕਿਹਾ ਜਾਂਦਾ ਭਾਈ ਸਭ ਤੋਂ ਛੋਟੀ ਤੋਂ ਸ਼ੁਰੂ ਕਰਦੇ ਆ ਮਿਨੀ ਅੰਦਰ ਇਹ ਦੇਖੋ ਜੀ ਤਿੰਨ ਕਰੈਕਟਰ ਚਾਰ ਰਟਰਾਂਗੇ ਅੱਜ ਅੱਛਾ 120 ਰੁਪਏ ਦਾ ਫਲ 120 ਰੁਪਏ ਦੀ ਟੈਂਕ ਵਾਲੀ ਪਿਚਕਾਰੀ ਚਾਈਨੀਜ਼ ਹੋਏਗੀ ਸਾਰੀ ਜਿਹੜੀ ਪਿਚਕਾਰੀ ਹੈਗੀ ਸਾਰੀ ਚਾਈਨੀਜ਼ ਹੋਏਗੀ ਓਕੇ ਤੁਹਾਨੂੰ ਮਿਲੇਗੀ ਵੀ ਕਿਤੇ ਮੇਰੇ ਨਾਲ ਦੀ ਅੱਛਾ ਇਹ ਮੋਨੋਫਿਸ਼ ਦੀ ਕੰਪਨੀ ਸਿਰ ਅੰਮ੍ਰਿਤਸਰ ਚ ਮੇਰੇ ਕੋਲ ਮਿਲੇਗੀ ਔਰ ਕਿਸੇ ਕੋਲ ਨਹੀਂ ਮਿਲੇਗੀ ਤਾਂ ਠੀਕ ਹੈ ਕਿੰਨੇ ਦਾ ਹੋਣ ਵਾਲਾ ਵੀ 120 ਰੁਪਏ ਦਾ ਪਏਗਾ ਇੱਥੇ ਚਾਰ ਰੈਟਰ ਹੈ ਥੋੜੀ ਵੱਡੀ ਹੋ ਜਾਂਦੀ ਆ ਉਸ ਤੋਂ ਬਾਅਦ 150 ਰੁਪਏ ਦਾ 150 ਰੁਪਏ ਦੀ ਆ ਗਈ ਜੀ ਐਡੀ ਵੱਡੀ ਟੈਂਕ ਦੀ ਜੇ ਇਹ ਤੁਹਾਨੂੰ ਬੈਣੀ ਖਾਲੀ 220 ਰੁਪਏ ਦੀ ਓਕੇ ਆ ਆ ਗਈ ਇਹ ਗਾਇਸ ਆ ਵਾਲੀ ਨਾ ਭਾਈ ਹਾਂਜੀ 220 ਆ 220 ਰੁਪਏ ਦੀ ਪੰਜ ਛੇ ਰੰਗ ਦੇ ਵਿੱਚ ਪੰਜ ਤੋਂ ਛੇ ਰੰਗ ਹੋਣਗੇ ਠੀਕ ਹੈ ਕੁੜੀਆਂ ਵਾਸਤੇ ਆ ਗਈ ਕੋ ਕਰ ਸਕਦੇ ਹੋ ਕੀ ਰੇਟ ਹੋਣਾ 300 ਰੁਪਏ ਦਾ ਬਹੁਤ ਪਿਆਰਾ ਗਿਫਟ ਬਣਾਇਆ ਹੋਇਆ 5D ਕਿਆ ਬਾਤ ਹੈ ਹੋਰ ਦਿਖਾਈਏ ਭਾਈ ਕੀ ਰੇਟ ਹੋਣ ਵਾਲਾ ਜੀ 350 ਰੁਪਏ 350 ਰੁਪਏ ਦੀ ਪਿਚਕਾਰੀਆਂ ਐਡੀ ਵੱਡੀ ਗੱਲ ਕਿਸੇ ਕੋਲ ਮਿਲੇ ਕਿਸੇ ਕੰਪਨੀ ਚ ਨਹੀਂ ਆਣੀ ਭਾਜੀ ਸਿਰਫ ਮੋਨੋਫਿਸ਼ ਚ ਆਣੀ ਸਿਰਫ ਤੁਹਾਡੇ ਕੋਲ ਮਿਲੇਗੀ ਹਾਂਜੀ ਮੋਨੋਫਿਸ਼ ਹਾਂ ਉਸ ਤੋਂ ਬਾਅਦ ਇਹ ਦੇਖੋ ਜੀ ਇਹ ਆ ਜੀ ਪੈਟਾਪਿਕ ਮਿਲ ਜਾਏਗਾ ਹੈਰੀ ਪੋਟਰ ਮਿਲ ਜਾਏਗਾ ਹੈਰੀ ਪੋਟਰ ਦੇ ਮਾਰੀਓ ਠੀਕ ਹੈ ਅਲੱਗ ਅਲੱਗ ਤਰ੍ਹਾਂ ਦੇ ਜਿੰਨੇ ਜਿੰਨੇ ਪੀਸ ਚਾਹੀਦੇ ਹੋਣ ਉਹਨੇ ਪੀਸ ਮਿਲ ਜਾਣਗੇ ਅਲੱਗ ਅਲੱਗ ਡਿਜ਼ਾਈਨਸ ਚੈੱਕ ਕਰੋ ਤੁਹਾਨੂੰ ਇਹ ਪਬਜੀ ਵੀ ਪਸੰਦ ਆ ਕੀ ਰੇਟ ਹੋਣਾ ਪਹਿਲਾਂ ਦੱਸੋ ਇਹ ਮਿਲਾਂਗੇ ਭਾਜੀ 450 ਰੁਪਏ 450 ਰੁਪਏ ਹਾਂਜੀ ਇਸ ਤੋਂ ਬਾਅਦ ਆ ਜੀ ਭਾਜੀ ਅੱਗੇ ਸਪੇਸਮੈਨ ਕਿਸੇ ਕੰਪਨੀ ਦਾ ਨਹੀਂ ਆਂਦਾ ਸਿਰਫ ਇਸ ਚ ਆਂਦਾ ਇਸੇ ਅੱਛਾ ਅੱਜ ਕੱਲ ਬੱਚੇ ਦਾ ਡਿਮਾਂਡ ਹੁੰਦਾ ਸਪੇਸਮੈਨ ਸਪੇਸਮੈਨ ਕੀ ਰੇਟ ਇਹ ਮਿਲੇਗਾ ਭਾਜੀ ਤੁਹਾਨੂੰ ਮਿਲੇਗਾ ਜੀ 500 ਰੁਪਏ ਦਾ 500 ਰੁਪਏ ਦਾ ਸਾਈਜ਼ ਵੀ ਵੱਡਾ ਹੈਗਾ ਵੈ ਠੀਕ ਹੈ ਆ ਭਾਈ ਹੁਣ ਆ ਗਿਆ ਪਬਜੀ ਆ ਗਿਆ ਤੇ ਬੈਟਮੈਨ ਆ ਗਿਆ ਹਾਂਜੀ ਅਜੇ ਸਪਾਈਡਰਮੈਨ ਮਿਲ ਜਾਏਗਾ ਓਕੇ ਕੀ ਰੇਟ ਹੋਣ ਵਾਲਾ ਜੀ ਇਹ ਵੀ 500 ਰੁਪਏ ਦਾ ਕਿੰਨੇ ਦਾ 500 ਰੁਪਏ ਦਾ ਸਿਰਫ 500 ਰੁਪਏ ਦੀ ਮਿਲੇਗਾ ਤੁਹਾਨੂੰ ਆ ਪਬਜੀ ਵਾਲਾ ਟੈਂਕ ਵਾਲਾ ਇਹ ਜਿਹਨੂੰ ਪਿਚਕਾਰੀ ਕਹਿੰਦੇ ਆ ਠੀਕ ਹੈ ਸਿਰਫ 500 ਰੁਪਏ ਦੀ ਉਸ ਤੋਂ ਬਾਅਦ ਸਭ ਤੋਂ ਫੁੱਲ ਸਾਈਜ਼ ਟੈਂਕ ਹੈਗਾ ਜੀ ਨਾਲ ਗਿਫਟ ਆ ਗਿਆ ਨਾਲ ਗਿਫਟ ਮਿਲੇਗਾ ਨਾਲ ਗਿਫਟ ਮਿਲੇਗਾ ਨਾਲ ਪਿਚਕਾਰੀ ਮਿਲੇਗੀ ਕੀ ਰੇਟ ਹੋਣ ਵਾਲਾ 550 ਰੁਪਏ 550 ਰੁਪਏ ਚ ਇਹ ਚ ਡਿਜ਼ਾਈਨ ਵੀ ਮਿਲੇਗਾ ਨਾਲ 3D ਜਾਂ 5D 5D ਮਿਲੇਗਾ ਹੋਰ ਕੀ ਚਾਹੀਦਾ ਉਸ ਤੋਂ ਬਾਅਦ ਕੁੜੀਆਂ ਵਾਸਤੇ ਐਂਜਲ ਐਗਰੇਟਰ ਕਿਸੇ ਕੋਲ ਮਿਲਣਾ ਹਾਂ ਜੁਦਾ ਇਹ ਤੋਂ ਲੈ ਲਓ ਲੋ ਲੋ ਜੀ ਇਹ ਦੇਖੋ ਜੀ ਆ ਗਰਲਸ ਲਈ ਸਪੈਸ਼ਲ ਹੈਗਾ ਜੀ ਐਂਜਲ ਕਿਸੇ ਜੇ ਨਹੀਂ ਆਣਾ ਜੀ ਅੱਛਾ 400 ਰੁਪਏ ਦਾ 400 ਰੁਪਏ ਚ ਹਾਂਜੀ ਹੋਰ ਕੀ ਚਾਹੀਦਾ 400 ਰੁਪਏ ਚ ਲੁੱਟ ਲਓ ਆ ਗਏ ਭਾਈ ਨੂੰ ਹੋਰ ਦਿਖਾਓ ਜੀ ਉਸ ਤੋਂ ਬਾਅਦ ਭਾਜੀ ਇਹ ਕਿਸੇ ਕੋਲ ਮਿਲੇਗਾ ਸਾਰੇ ਮਸਲ ਚ ਜਿਹ ਕੋ ਵੀ ਗਿਆ ਹੋਏਗਾ ਮੇਰੇ ਕੋ ਗਿਆ ਇੱਕ ਮਿੰਟ ਵਿਰਾਟ ਕੋਹਲੀ ਹੋ ਆ ਗਿਆ ਵਿਰਾਟ ਕੋਹਲੀ ਸਭ ਤੋਂ ਫੇਵਰਿਟ ਆ ਕਿਹੜਾ ਇਹ ਹਾਰਦਿਕ ਪਾਂਡਿਆ ਹਾਰਦਿਕ ਪਾਂਡਿਆ ਆ ਗਿਆ ਠੀਕ ਹੈ ਇੱਕ ਹੋਰ ਜੋ ਜਨਮ ਮਿਲ ਜਾਏਗਾ ਹੋਰ ਬੜੇ ਕੈਰੈਕਟਰ ਹੈਗੇ ਨੇ ਰੋਹਿਤ ਲਿਆਓ ਜੀ ਰੋਹਿਤ ਵੀ ਆ ਗਿਆ ਜੀ ਕੀ ਰੇਟ ਹੈ ਭਾਈ 400 ਰੁਪਏ 400 ਰੁਪਏ ਚ ਇਹਨਾਂ ਨੂੰ ਮਿਲਣ ਦਾ ਮੌਕਾ ਨਾ ਛੱਡੋ ਠੀਕ ਹੈ ਇੱਕ ਹੈ ਮੇਰੇ ਕੋਲ ਜੀ ਕੈਪਟਨ ਫਲਾਈ ਕੈਪਟਨ 300 ਰੁਪਏ ਦਾ ਕੈਪਟਨ ਫਲਾਈ 300 ਰੁਪਏ ਦਾ ਬੜੇ ਰੰਗ ਮਿਲ ਜਾਣਗੇ ਅੱਜ ਭਾਜੀ ਡਿਜ਼ਾਈਨ ਸਿੱਧੀ ਗੱਲ ਹੈ ਇਹਨਾਂ ਕੋਲ ਡਿਜ਼ਾਈਨਿੰਗ ਨਹੀਂ ਖਤਮ ਹੋਣ ਵਾਲੀ
ਅੰਤਾਂ ਦੀ ਡਿਜ਼ਾਈਨਿੰਗ ਅਨਲਿਮਿਟਿਡ ਡਿਜ਼ਾਈਨਿੰਗ ਹੋਏਗੀ ਸਿਰਫ ਪਵਨ ਜਨਰਲ ਸਟੋਰ ਤੇ ਛੇਤੀ ਤੋਂ ਛੇਤੀ ਵਿਜ਼ਿਟ ਕਰੋ ਤੁਹਾਨੂੰ ਹੋਰ ਵੀ ਚੀਜ਼ਾਂ ਵਿਖਾਣੇ ਆ ਜਾਓ ਮੇਰੇ ਨਾਲ ਇਹ ਵਾਲਾ ਬੰਚ ਅੱਛਾ ਆ ਬਲ ਆ ਕਿੰਨੇ ਦਾ ਹੋਣਾ ਭਾਈ ਇਹ ਭਾਜੀ ਕਿਸੇ ਕੋ ਨਹੀਂ ਮਿਲੇਗਾ ਜੋ ਰੇਟ ਤੇ ਮੈਂ ਦਵਾਂਗਾ ਚਾਈਨੀਜ਼ ਦਵਾਂਗਾ 60 ਰੁਪਏ ਦਾ 60 ਰੁਪਏ ਦਾ ਹਾਂਜੀ ਹੋਲਸੇਲ ਲਵੋ ਪਰਚੂਨ ਲਵੋ ਜਿੰਨੇ ਮਰਜ਼ੀ ਓਕੇ ਤੇ ਆ ਇਹ ਵਾਲਾ ਮਿਲੇਗਾ 30 ਰੁਪਏ ਦਾ ਆ 30 ਰੁਪਏ ਦਾ ਹਾਂਜੀ ਜੋ ਰੇਟ ਦੱਸਦੇ ਨੇ ਇਹੀ ਰਹਿਣਗੇ ਲਾਸਟ ਭਾਈ ਆ ਡਬਲ ਰੇਟ ਦੇ ਵਿਕਦੇ ਦੋਨੋਂ ਮੈਂ ਕਿਹਾ ਜਿੰਨੇ ਦਾ ਮਰਜ਼ੀ ਮਿਲਦਾ ਹੈ ਸਾਡੇ ਕੋਲ ਕੋਈ ਨਹੀਂ ਆ ਤੁਹਾਨੂੰ ਇੱਕ ਸਪੈਸ਼ਲ ਚੀਜ਼ ਹੋਰ ਵਿਖਾਣੇ ਆ ਆਜੋ ਨਾਲ ਆਓ ਇੱਧਰ ਆ ਵੇਖੋ ਭਾਈ ਇੱਧਰ ਇਹ ਆਪਣੇ ਕੋਲ ਆ ਗਈ ਹੈ ਸਪੈਸ਼ਲ ਗਨ ਇਹ ਚੋਂ ਨਿਕਲਦੇ ਆ ਪੈਸੇ ਇਹਨੂੰ ਕਹਿੰਦੇ ਪੈਸਿਆਂ ਦੀ ਮਸ਼ੀਨ ਵੇਖੋ ਹੁਣ ਕਿੱਦਾਂ ਉੱਡਦੇ ਪੈਸੇ ਹੋ ਗਏ ਖਤਮ ਸਾਰਿਆਂ ਦੀ ਫੇਵਰੇਟ ਮਸ਼ੀਨ ਆ ਮੈਂ ਲੈ ਕੇ ਜਾਣੀ ਹੈ ਬੜੇ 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 ਵਾਧੂ ਨੇ ਵੈਸੇ ਚਲਾਉਂਦੇ ਆ ਇੱਕ ਵਾਰ ਨਿਕਲ ਕੇ ਫਿਰ ਤੋਂ ਪੈਸੇ ਨਿਕਲ ਗਏ ਜਿੰਨੇ ਮਰਜ਼ੀ ਪਾਓ ਠੀਕ ਹੈ ਕਿੰਨੇ ਭਾਈ ਮਸ਼ੀਨ ਕਿੰਨੇ ਦੀ ਹੋਣ ਵਾਲੀ ਹੈ ਭਾਜੀ 500 ਰੁਪਏ 500 ਰੁਪਏ ਦੀ ਮਸ਼ੀਨ ਨੋਟ ਵਾਲੀ ਨੋਟਾਂ ਵਾਲੀ ਜਿਹੜੇ ਤੁਹਾਡੇ ਉੱਤੋਂ ਸਸਤੇ ਪੈਸੇ ਪਾਣਗੇ ਇਸ ਤੋਂ ਸਸਤਾ ਨਹੀਂ ਮਿਲਣਾ ਆ ਹੁਣ ਤੁਹਾਨੂੰ ਇਹ ਦੇਖੋ ਜੀ ਮਿਊਜ਼ਿਕ ਗਨ ਮਿਊਜ਼ਿਕ ਗਨ ਬੱਚਿਆਂ ਦੀ ਅੱਛਾ ਕੀ ਬਾਤ ਹੈ ਓਕੇ ਕਰਨਗੇ ਹਮ ਹੋਲੀ ਓਕੇ ਅੱਛਾ ਤਿੰਨ ਗਾਣੇ ਚੱਲਣਗੇ ਗਾਣਿਆਂ ਵਾਲੀ ਪਿਚਕਾਰੀ ਮਿਲਣੀ ਤੁਹਾਨੂੰ ਕਿੰਨੇ ਦੀ ਭਾਜੀ ਭਾਜੀ ਇਹ ਮਿਲੇਗੀ 250 ਰੁਪਏ ਦੀ ਆ ਵੀ ਇਹ ਮਿਲੇਗੀ 300 ਰੁਪਏ ਆ 300 ਦੀ ਉਹ 250 ਰੁਪਏ ਦੀ ਗਾਣਿਆਂ ਵਾਲੀ ਪਿਚਕਾਰੀ ਸਪੈਸ਼ਲ ਬੱਚਿਆਂ ਵਾਸਤੇ ਤਿੰਨ ਗਾਣੇ ਮੇਰੇ ਬੱਚਿਆਂ ਵਾਸਤੇ ਆਓ ਇਹ ਭਾਜੀ ਆ ਸਾਰੇ ਹਰਬਲ ਰੰਗ ਹੋਣ ਵਾਲੇ ਆ ਸਾਰੇ ਹਰਬਲ ਰੰਗ ਔਰਗੈਨਿਕ ਕੋਕ ਦੇ ਸਾਰੇ ਮਿਲ ਸਨੋ ਦੇ ਮਿਲ ਜਾਣਗੇ ਅੱਛਾ ਆ ਕੀ ਰੇਟ ਹੋਣ ਵਾਲੇ ਹਰਬਲ ਇਹ ਭਾਜੀ 30 ਰੁਪਏ ਦਾ ਖਾਲੀ 30 ਰੁਪਏ ਦਾ ਠੀਕ ਹੈ ਕਿੰਨੇ ਦਾ 30 ਰੁਪਏ ਦਾ ਚੰਦਨ ਮੈਨੂੰ ਤੇ ਐਵੇਂ ਲੱਗਾ 30 ਰੁਪਏ ਦਾ ਭਾਈ ਔਰਗੈਨਿਕ ਰੰਗ ਦਿੰਦੇ ਪਏ ਆ ਕਿਤੋਂ ਨਹੀਂ ਮਿਲਦਾ ਜੀ ਠੀਕ ਹੈ ਆ ਸਾਰੇ ਤੁਹਾਨੂੰ 50-60 ਰੁਪਏ ਤੋਂ ਸਟਾਰਟਿੰਗ ਹੁੰਦੀ ਹੈ ਆ 30 ਰੁਪਏ ਦਾ ਵੀ ਪੈਕਿੰਗ ਵੇਖੋ ਕਿੰਨੀ ਸੋਹਣੀ ਹੈਗੀ ਹੈ ਕਿਸੇ ਨੂੰ ਗਿਫਟ ਕਰਨਾ ਕਰ ਸਕਦੇ ਹੋ ਉਸ ਤੋਂ ਬਾਅਦ ਆ ਜੇ 80 ਰੁਪਏ ਦਾ 80 ਰੁਪਏ ਦਾ ਡੱਬਾ ਕੀ ਬਾਤ ਹੈ ਕਿੰਨੇ ਰੰਗ ਹੋਣਗੇ ਭਾਜੀ ਇਹ 'ਚ 4-5 ਰੰਗ ਹੁੰਦੇ ਭਾਜੀ 4-5 ਰੰਗ ਹੋਣਗੇ ਆ 150 ਦਾ ਵਿਕਦਾ ਜੀ 80 ਰੁਪਏ 'ਚ ਲਓ ਜੀ ਹਾਂਜੀ 100 ਰੁਪਏ ਦਾ 100 ਰੁਪਏ ਦਾ ਆ ਗਿਆ ਜੀ ਔਰਗੈਨਿਕ ਕਲਰਸ 100 ਰੁਪਏ ਦਾ ਡੱਬਾ ਪੈਕਿੰਗ ਹਾਂ 6 ਪੈਕਟ ਦਾ ਡੱਬਾ ਕੀ ਬਾਤ ਹੈ ਲਓ ਜੀ ਇਹ ਵੀ 100 ਰੁਪਏ ਦਾ 100 ਰੁਪਏ ਦਾ 6 ਪੈਕਟ 100 ਰੁਪਏ ਦਾ ਔਰਗੈਨਿਕ ਕਲਰਸ ਦਾ ਡੱਬਾ ਕਿੱਥੋਂ ਮਿਲੇਗਾ ਸਿਰਫ ਪਵਨ ਜਨਰਲ ਸਟੋਰ ਤੋਂ ਜੇ ਉਸ ਤੋਂ ਵੀ ਵਧੀਆ ਲੈਣਾ ਫਿਰ ਇੱਕ ਹੈਗਾ ਜੀ ਭਾਜੀ ਸਭ ਤੋਂ ਬੈਸਟ ਆ ਗਿਆ ਕਿੰਨੇ ਦਾ 100 ਰੁਪਏ ਦਾ 150 ਰੁਪਏ ਜਿਹੜਾ 250-300 ਦਾ ਵਿਕਦਾ ਹੈ ਹਾਂਜੀ ਹਨਾ ਕੋਕ ਦੇ ਸਨੋ ਮਿਲ ਜਾਣਗੇ ਜੀ ਸਾਰੇ ਜਿੰਨੇ ਮੇਲ ਲਗੇ ਸਾਰੇ ਮੇਲ ਮਿਲਣਗੇ ਇੱਧਰ ਆਓ ਆ ਕਿੰਨੇ ਦਾ ਭਾਜੀ 30 ਰੁਪਏ ਦਾ 30 ਰੁਪਏ ਦਾ ਆ ਵੱਡਾ ਕਿੰਨੇ ਦਾ ਜੀ 40 ਰੁਪਏ ਦਾ 40 ਰੁਪਏ ਦਾ ਠੀਕ ਹੈ ਉਸ ਤੋਂ ਵੱਡਾ ਕਿੰਨੇ ਦਾ ਜੀ 70 ਰੁਪਏ ਦਾ 70 ਰੁਪਏ ਠੀਕ ਹੈ ਉਸ ਤੋਂ ਵੱਡਾ ਕਿੰਨੇ ਦਾ ਜੀ 90 ਰੁਪਏ ਦਾ 90 ਰੁਪਏ ਦਾ ਫੁੱਲ ਸਾਈਜ਼ 100 ਰੁਪਏ ਦਾ ਹੁਣ ਤੁਹਾਨੂੰ ਫੁੱਲ ਸਾਈਜ਼ ਦਿਖਾਣੇ ਜਿਹੜਾ ਪਹਿਲਾਂ ਚਲਾਇਆ ਸੀ ਕਿੰਨੇ ਦਾ ਜੀ 100 ਰੁਪਏ ਦਾ ਜੀ 100 ਰੁਪਏ ਦਾ ਠੀਕ ਹੈ ਕਿਤੋਂ ਨਹੀਂ ਮਿਲਣਾ ਇੱਥੋਂ ਹੀ ਮਿਲਣਾ ਸਿਰਫ ਆਹੀ ਸ਼ੌਪ ਤੋਂ ਹੋਰ ਦਿਖਾਓ ਭਾਜੀ ਆਜੋ ਨਾਲ ਆਓ ਨੈਚੁਰਲ ਡੱਬੀਆਂ ਵਾਲੇ ਰੰਗ ਮਿਲ ਜਾਣਗੇ ਜਿੰਨੇ ਰੰਗ ਹੋਗੇ ਸਪੈਸ਼ਲ 10 ਰੰਗ ਮਿਲਣਗੇ ਕੀ ਰੇਟ ਹੋਏ ਡੱਬੇ ਵਿੱਚ ਲੇਕਿਨ 40 ਰੁਪਏ ਦਾ ਦੇ ਰਹੇ ਵੇਖ ਲੋ ਲੈਸ ਤੁਹਾਡੀ ਵੀਡੀਓ ਵੇਖਿਆ 40 ਰੁਪਏ ਹੋਰ ਕੀ ਚਾਹੀਦਾ ਜੇ ਸਿਰਫ ਇੱਥੇ ਆਓ ਜਿੰਨਾ ਮਰਜ਼ੀ ਕਲਰਸ ਰੰਗ ਪਿਚਕਾਰੀਆਂ ਜੋ ਮਰਜ਼ੀ ਲੋ ਮਿਲ ਜਾਏਗੀ ਛੋਟੀ ਬੋਸ ਦੀ ਅੱਛਾ ਕਿੰਨੇ ਦੀ 30 ਰੁਪਏ ਦੀ 30 ਰੁਪਏ ਦੀ ਡੱਬੀ ਓਕੇ ਇਸ ਤੋਂ ਵੱਡੀ ਸਮੋਕ ਲੈਣੀ ਹੈ ਉਹ ਵੀ ਮਿਲ ਜਾਏਗੀ ਇਹ ਦੇਖੋ ਜੀ ਲਿਆਓ ਭਾਜੀ
ਆ ਵੱਡੀ ਸਮੋਕ ਆ ਗਈ, ਇਹ ਖੋਲ ਕੇ ਪੀਸ ਦਿਖਾ ਦਈਏ। ਹਾਂਜੀ ਹਾਂ ਜੀ, ਤੇ ਆ ਕਟਰ ਪਿਆ, ਤੁਹਾਨੂੰ ਸਮੋਕ ਦਿਖਾਉਂਦੇ ਆ ਵੈਸੇ ਹੀ, ਠੀਕ ਹੈ। ਸਾਈਜ਼ ਵੀ ਵੱਡਾ ਹੈਗਾ। ਕੀ ਰੇਟ ਹੋਣ ਵਾਲਾ ਜੀ ਡੱਬੇ ਦਾ? ਕੀ ਰੇਟ ਹੋਣਾ? 70 ਰੁਪਏ ਦਾ ਭਾਜੀ। ਡੱਬਾ ਕੀ ਰੇਟ ਹੋਣਾ? 70 ਰੁਪਏ ਦਾ ਡੱਬਾ ਜੀ। ਅੱਛਾ, ਡੱਬਾ 70 ਰੁਪਏ ਦਾ ਪੀਸ? ਹਾਂਜੀ। ਇੱਧਰ ਲੋਕੀ ਭਾਈ ਚੱਲੇਗਾ ਵੀ ਪੂਰਾ, ਇੱਕ ਮਿੰਟ ਗੱਲ ਤੇ ਸੁਣੋ, ਲੋਕੀ 150 ਰੁਪਏ ਦਾ ਡੱਬਾ ਲਿਆਂਦੇ ਆ ਪ੍ਰੀ ਵੈਡਿੰਗ ਵਾਸਤੇ। ਹਾਂਜੀ ਹਾਂਜੀ, ਠੀਕ ਹੈ। 70 ਰੁਪਏ ਦਾ ਪੂਰਾ ਡੱਬਾ ਮਿਲੇਗਾ ਤੁਹਾਨੂੰ। ਕਿੰਨੇ ਪੀਸ? 5 ਪੀਸ 70 ਰੁਪਏ ਦੇ ਓਨਲੀ। ਇਸ ਤੋਂ ਸਸਤਾ ਨਹੀਂ ਮਿਲ ਸਕਦਾ ਵਿਦ ਗਾਰੰਟੀ, ਠੀਕ ਹੈ। ਜਿੰਨਾ ਮਰਜ਼ੀ ਲਓ ਮਾਲ ਭਾਜੀ ਕੋ। ਹੋਰ ਭਾਜੀ, ਜੇ ਕਿਸੇ ਨੂੰ ਬਹੁਤ ਵਧੀਆ ਚਾਹੀਦਾ ਹੋਵੇ, ਬਹੁਤ ਹੀ ਵਧੀਆ ਕੰਮ ਉਸਨੇ ਕਰਾਉਣਾ ਕੋਈ ਵੱਡਾ ਕੰਮ, ਉਹਦੇ ਵਾਸਤੇ ਆਉਂਦਾ ਸਟੈਂਡਰਡ ਦਾ। ਸਟੈਂਡਰਡ ਦਾ ਕੀ ਰੇਟ ਭਾਜੀ? 325 ਰੁਪਏ ਦਾ। 325 ਰੁਪਏ ਦਾ। ਇਹਦਾ ਟਿਊਬ ਵੀ ਵੱਡੀ ਹੁੰਦੀ ਹੈ ਤੇ ਚੀਜ਼ ਵੀ ਬਹੁਤ ਹੁੰਦੀ ਹੈ, ਬ੍ਰਾਂਡ ਹੈਗਾ ਬ੍ਰਾਂਡ। ਕਿੰਨੇ ਪੀਸ ਹੋਣਗੇ? 5 ਪੀਸ। 5 ਪੀਸ ਹੋਣਗੇ ਇਹਦੇ ਚ। ਆ ਸ਼੍ਰੀ ਗਣੇਸ਼ ਦੇ ਕਲਰ ਹੈਗੇ ਆ, ਗੋਪਾਲਾ। ਕਾਫੀ ਨਾਮ ਮਿਲਦੇ, ਗੋਪਾਲਾ, ਗੋਪਾਲਾ, ਹਰੀ। ਲੋਕੀ ਵੇਚਦੇ ਆ 20 ਰੁਪਏ, 30 ਰੁਪਏ, 35, 40, ਠੀਕ ਹੈ। ਭਾਈ ਤੁਸੀਂ ਕੀ ਰੇਟ ਦੇਣ ਵਾਲੇ ਜੀ ਸ਼੍ਰੀ ਗਣੇਸ਼ ਦੇ? ਉਸ ਤਰ੍ਹਾਂ ਵਿੱਚ ਤਾਂ 10 ਰੁਪਏ ਦਾ, ਜੇ ਤੁਹਾਡੀ ਵੀਡੀਓ ਵੇਖਿਆ 15 ਦੋ ਦੇਣਾ ਭਾਈ। 7.5 ਰੁਪਏ ਦਾ ਕਲਰ ਕੋਈ ਲਿਆ ਕੇ ਦਿਖਾਏ ਤਦ ਮੰਨਾ, ਸਿਰਫ ਇੱਥੋਂ ਦੀ ਮਿਲਣਾ ਹੀ, ਹੋਰ ਕਿਤੋਂ ਨਹੀਂ ਮਿਲਣਾ। ਨਿਕਲ ਰੇਟ ਦੇਣੇ ਵੀ ਆਇਆ ਨਹੀਂ, ਝੂਠੇ ਮੜੇ ਰੇਟ 10 ਦਿੱਤੇ ਜਾਂਦੇ, ਦੱਸਣੇ ਉਹ ਰੇਟ ਗਏ ਉਹੀ ਮਿਲਣਗੇ 7.5 ਰੁਪਏ ਚ। ਝੂਠ ਕੁਛ ਨਹੀਂ ਹੈ, ਜਿਹੜੇ ਨਹੀਂ ਨਾ ਦੇਣਗੇ ਭਾਜੀ ਮੈਨੂੰ ਫੋਨ ਕਰ ਲਿਓ, ਮੈਂ ਆ ਜਾਣਾ, ਠੀਕ ਹੈ। ਹੋਰ ਭਾਜੀ, ਹੋਰ ਉਸ ਤੋਂ ਬਾਅਦ ਕੋਕ ਦਾ ਜਿਹੜਾ ਸਭ ਤੋਂ ਵਧੀਆ, ਲੋਕੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਲੋਕਾਂ। ਅੱਛਾ, ਆ ਕੀ ਰੇਟ ਹੋਣ ਵਾਲਾ? 20 ਰੁਪਏ ਦਾ। 20 ਰੁਪਏ ਦਾ ਜਿਹੜਾ ਲੋਕੀ 30 40 ਪੈਸੇ ਗੋਲਡ ਮਿਲਿਆ ਦਾ ਵੇਚਦੇ ਆ। ਲੋ ਜੀ ਗਾਇਜ਼, ਆ ਭਾਈ ਨੇ ਸਪੈਸ਼ਲ ਕਲਰ ਕੱਢ ਕੇ ਦਿੱਤਾ, ਇਹਦਾ ਨਾਮ ਹੈ ਸਪੈਸ਼ਲ, ਠੀਕ ਹੈ। ਕੀ ਰੇਟ ਹੋਣ ਵਾਲਾ ਭਾਈ? 15 ਰੁਪਏ ਦਾ ਕੋਕ ਦਾ। 15 ਰੁਪਏ ਦਾ ਕੋਕ ਦਾ। ਤੇ ਆ ਗੋਲਡ ਹੈਗਾ, ਗੁਲਾਲ ਜਿਹਾ ਤੁਹਾਨੂੰ ਪਤਾ ਨਹੀਂ ਚੱਲਦਾ ਵਿਕਦਾ। ਹਾਂ, ਆ 30 40 ਦਾ ਵਿਕਦਾ ਵਾ। ਕਿੰਨੇ ਦਾ ਭਾਜੀ? 20 ਰੁਪਏ ਦਾ ਭਾਜੀ। 20 ਰੁਪਏ ਦਾ। ਇਸ ਤੋਂ ਸਸਤਾ ਯਾਰ ਕਿਤੇ ਨਹੀਂ ਮਿਲੇਗਾ ਅੰਮ੍ਰਿਤਸਰ ਤੇ। ਬਿਲਕੁਲ ਜੀ, ਲਿਖ ਕੇ ਲੈ ਲਓ, ਭਾਵੇਂ ਗਾਰੰਟੀ ਲੈ ਲਓ, ਠੀਕ ਹੈ। ਭਾਜੀ ਕੋਈ ਮਿਲੇਗਾ ਸਭ ਤੋਂ ਸਸਤਾ। ਛੋਟੀ ਸਨੋ, ਬਹੁਤ ਦੀ ਸਨੋ, 25 ਰੁਪਏ। 25 ਰੁਪਏ ਦੀ। 35 ਰੁਪਏ। 35 ਰੁਪਏ ਦੀ। ਹਾਂਜੀ ਗਾਇਜ਼, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਸ਼੍ਰੀ ਗਣੇਸ਼ ਦੇ ਜਿੰਨੇ ਵੀ ਰੰਗ, ਮਤਲਬ ਅਲੱਗ ਅਲੱਗ ਤਰ੍ਹਾਂ ਦੇ ਗੁਲਾਲ ਆਉਂਦੇ ਨਾ ਰੰਗ, ਠੀਕ ਹੈ। ਆਯੁਰਵੇਦ ਮਤਲਬ ਕਿਹੜੇ ਕਹਿੰਦੇ ਆ, ਹਰਬਲ ਕਲਰਸ, ਠੀਕ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਲੇਕਿਨ ਉਹਦਾ ਪ੍ਰੋਪਰ ਗੱਡਾ ਉਹਨੂੰ ਵਿਖਾਉਂਦੇ ਆ ਹੁਣ, ਕਿੰਨਾ ਮਾਲ ਵਿਖਾਉਂਦੇ ਆ ਤੁਸੀਂ ਹੁਣ ਆ ਕੇ ਦੇਖੋ, ਉੱਥੇ ਨਾਲ ਆ ਜਾਓ ਮੇਰੇ ਧਿਆਨ ਨਾਲ, ਬਿਲਕੁਲ ਹੈਗੀ ਹੈ। ਲਓ ਜੀ ਗਾਇਜ਼, ਇੱਧਰ ਦੇਖੋ ਪੇਟੀਆਂ ਰੰਗਾਂ ਨਾਲ ਭਰੀਆਂ ਹੋਈਆਂ ਪੇਟੀਆਂ, ਇੱਧਰ ਦੇਖੋ ਕਿੰਨਾ ਕਿੰਨਾ ਮਾਲ ਚਾਹੀਦਾ, ਜਿੰਨਾ ਮਾਲ ਚਾਹੀਦਾ। ਕਲਰ ਚੈੱਕ ਕਰੋ, ਮਤਲਬ ਡੱਬੇ ਚੈੱਕ ਕਰੋ, ਇਹਨਾਂ 'ਚ ਸਾਰਾ ਮਾਲ ਭਰਿਆ ਹੋਇਆ, ਇੰਨਾ ਵੱਡਾ ਰੰਗ ਹੈਗਾ। ਇੱਧਰ ਵੀ ਭਾਈ ਰੰਗਾਂ ਦੀ ਪੇਟੀ। ਹਾਂਜੀ ਹਾਂਜੀ, ਸਾਰਾ ਰੰਗ। ਆਹ ਦੇਖੋ, ਆਹ ਪੂਰੇ ਡੱਬੇ ਭਰੇ ਹੋਏ ਨੇ ਭਾਈ ਦੇ, ਇਹ ਸਾਰੇ ਪਿਚਕਾਰੀ ਜੀ ਦੇ, ਇੱਧਰ ਸਾਰੀ ਪਿਚਕਾਰੀ। ਇੱਧਰ ਆਓ ਭਾਈ, ਇੱਧਰ ਦੇਖੋ ਪਿਚਕਾਰੀਆਂ, ਆਹ ਪਿਚਕਾਰੀਆਂ ਦਾ ਮਾਲ, ਠੀਕ ਹੈ, ਟੈਂਕੀਆਂ ਦਾ। ਇੱਧਰ ਆਓ ਰੰਗ, ਰੰਗਾਂ ਦੀ ਬੋਰੀਆਂ ਦਿਖਾਈਏ। ਕਿੰਨਾ ਰੰਗ ਚਾਹੀਦਾ? ਦੁਕਾਨ ਵਾਸਤੇ ਚਾਹੀਦਾ, ਦੁਕਾਨ ਵਾਸਤੇ ਲੈ ਸਕਦੇ ਹੋ ਤੁਸੀਂ, ਜਿੰਨਾ ਵੀ ਚਾਹੀਦਾ। ਥੱਲੇ ਥੱਲੇ ਪਏ ਹੋਏ ਆ, ਇੱਧਰ ਦੇਖੋ, ਆ ਸਾਰੇ ਥੱਲੇ ਪਈ, ਇੱਕ ਖੋਲ ਕੇ ਦਿਖਾਓ। ਕਿੰਨਾ ਮਾਲ ਚਾਹੀਦਾ? ਜਿੰਨਾ ਖੋਲੋ ਉਨਾ ਮਿਲੇਗਾ। ਹਾਂਜੀ ਗਾਇਜ਼, ਹੁਣ ਆਪਾਂ ਗਡਾਊਨ, ਇੱਕ ਹੋਰ ਗਡਾਊਨ ਚ ਆ ਗਏ, ਜਿੱਥੇ ਰੰਗਾਂ ਦੀਆਂ ਬੋਰੀਆਂ ਬੋਰੀਆਂ ਪਈਆਂ। ਆ ਕੇ ਚੈੱਕ ਕਰੋ ਕਿੰਨਾ ਰੰਗ ਚਾਹੀਦਾ, ਕਿਹੜਾ ਰੰਗ ਚਾਹੀਦਾ, ਹਰਾ, ਨੀਲਾ, ਪੀਲਾ, ਕਾਲਾ, ਚਿੱਟਾ, ਜਿਹੜਾ ਰੰਗ ਚਾਹੀਦਾ ਉਹ ਮਿਲੇਗਾ। ਭਾਈ ਬੋਰੀ ਕਿੰਨੇ ਦੀ ਹੋਣ ਵਾਲੀ? 80 ਰੁਪਏ ਦੀ ਪੂਰੀ, 10 ਕਿਲੋ ਦੀ। ਕੀ ਕਹਿੰਦੇ ਭਾਈ? 80 ਰੁਪਏ ਦੀ ਬੋਰੀ। 80 ਰੁਪਏ ਦੀ 10 ਕਿਲੋ ਦੀ ਬੋਰੀ। ਅੱਛਾ, ਉਸ ਤੋਂ ਬਾਅਦ ਹੈ ਨਟਗੜ। ਨਟਗੜ ਕੀ ਰੇਟ? ਇਹ ਤੁਹਾਨੂੰ ਪਏਗਾ 120 ਰੁਪਏ। 120 ਰੁਪਏ ਦੀ ਬੋਰੀ। ਉਸ ਤੋਂ ਬਾਅਦ ਹੈਗਾ ਵੈਡੀਵਲ ਗੋਵਿੰਦਾ, 225 ਰੁਪਏ 10 ਕਿਲੋ। 225 ਰੁਪਏ 10 ਕਿਲੋ।
ਕਿੰਨੀ ਬੋਰੀ ਚਾਹੀਦੀ ਹੈ? ਦੁਕਾਨ ਵਾਸਤੇ ਚਾਹੀਦੀ ਹੈ, ਮਿਲ ਜਾਏਗੀ ਜਿੰਨੀ ਤੁਸੀਂ ਕਹੋਗੇ ਓਨੀ ਮਿਲੇਗੀ। ਸਪੈਸ਼ਲ ਗਨ ਆਈ ਹੈ, ਠੀਕ ਹੈ, ਅਦੇ ਤੋਂ ਕਿੰਨੇ ਦੀ ਗਨ ਵਾਲੀ ਪਈ ਵਾਲੀ ਗਨ? 150 ਰੁਪਏ ਦੀ ਗਨ, ਤੇ ਆ ਉੱਤੇ ਜਿਹੜਾ ਪੈਕਾ 60 ਰੁਪਏ ਦਾ, ਤੇ ਚਲਾ ਕੇ ਦਿਖਾਈਏ, ਰੰਗ ਚੈੱਕ ਕਰੋ, ਤਿੰਨ ਰੰਗ ਯੈਲੋ ਵੀ ਹੈ ਵਿੱਚ, ਅਲੱਗ ਅਲੱਗ ਰੰਗ, ਯੈਲੋ ਬਲੂ ਬਲੂ, ਕਿੰਨੇ ਰੰਗ ਨਿਕਲੇ? ਆ ਹੋਲੀ ਸਪੈਸ਼ਲ ਚੀਜ਼ ਹੈ, ਕਿੰਨੇ ਦੀ ਇੱਕ ਵਾਰ ਫਿਰ ਦੱਸ ਦਈਏ? 150 ਰੁਪਏ ਦੀ ਗਨ, ਤੇ ਪਟਾਕਾ 60 ਰੁਪਏ ਦਾ, 210 ਰੁਪਏ ਤੁਹਾਨੂੰ ਰੈਡੀ ਚੀਜ਼ ਮਿਲੇਗੀ। ਲਓ ਜੀ, ਹਾਂਜੀ ਗਾਇਸ, ਅੱਜ ਦਾ ਵਲੌਗ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗਿਆ? ਅਗਰ ਵਧੀਆ ਲੱਗਿਆ ਤਾਂ ਵੀਡੀਓ ਨੂੰ ਕਰ ਸਕਦੇ ਹੋ ਲਾਈਕ, ਤੇ ਚੈਨਲ ਨੂੰ ਕਰ ਸਕਦੇ ਹੋ ਸਬਸਕ੍ਰਾਈਬ, ਠੀਕ ਹੈ, ਤੇ ਮਿਲਾਂਗੇ ਆਪਾਂ ਤੁਹਾਨੂੰ ਇੱਦਾਂ ਹੀ ਨੈਕਸਟ ਵਲੌਗ 'ਚ। ਟਿਲ ਦੈਨ ਟੇਕ ਕੇਅਰ, ਬਾਏ ਬਾਏ।